बीते दिन ही संगरूर दे तुरे च एक 4 साल की मासूम बच्ची नूं स्कूल दे बस कंडक्टर ने अपनी हवस दा शिकार बनाया सी, जिसका मामला दिनों दिन भखदा ही जा रहा, जिसके चलदे पंजाब दे साबका खजाना मंत्री अते संगरूर तो अकाली दल दे हारे हुए उम्मीदवार परविंदर सिंह ढींसा हवस दे शिकार हुई बच्ची का हाल चाल पुछण तुरी बच्ची दे घर पहुंचे, जिथे उन्होंने मीडिया के सवालों का जवाब दिंदिया कहा कि यह बहुत ही घटिया घटना है जिसते पंजाब सरकार नूं नोटिस लेना चाहिए। इस समय उन्होंने कहा कि अजिहे दरिंदियां लई फांसी की सजा भी ਕੱਟ ਹੈ। ਨਾਲ ਹੀ ਉਹਨਾਂ ਨੇ ਦੱਸਿਆ ਕਿ ਅਕਾਲੀ ਦਲ ਹਮੇਸ਼ਾ ਇਸ ਪਰਿਵਾਰ ਦੀ ਮਦਦ ਲਈ ਖੜਿਆ ਰਹੇਗਾ। ਮੈਂ ਸਮਝਦਾ ਜੋ ਘਟਨਾ ਪੂਰੀ ਦੇ ਵਿੱਚ ਹੋਈ ਹੈ, ਸਾਡੀ ਇੱਕ ਬਹੁਤ ਹੀ ਛੋਟੀ ਨੰਨੀ ਜੀ ਬੱਚੀ ਦੇ ਨਾਲ ਉਸਨੇ ਸਾਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਜਿਹੜਾ ਹਿਲਾ ਕੇ ਰੱਖਤਾ, ਬੜਾ ਲੋਕਾਂ ਦੇ ਵਿੱਚ ਰੋਸ ਵੀ ਹੈ ਅਤੇ ਬੜੀ ਦਰਦਨਾਕ ਘਟਨਾ ਹੈ। तो जो ये राक्षसी प्रवृत्ति वाले लोग अच्छ समाज में फिर रहे हैं, जेडे इन्नी माड़ी सोच रखते हैं, उन्हां प्रति मैं चाहता सरकार नूं बड़ा सख्त रवैया अपना चाहिए, उन्हां नूं सख्त तो सख्त सज़ा भी देनी चाहिए है, तो कानूनों के भी सोध करनी चाहिए है कि जिहड़ियां ऐसियां घटनावां ने यह भविख में ना हो, लोगों के मन में डर हो कानून का, ऐसे लोगों को तो मैं समझा जो फांसी भी दी जाए वो भी घट है, क्योंकि एक मासूम बच्ची की जिंदगी अज उसने तबाह करके रखती है। अज परिवार के नाल असी जिहड़ा दुख भी जाहिर किया है, उन्होंने संवेदना भी की है, तो उन्होंने नाल असी समूहक तौर पर समुची साड़ी पार्टी तो सारा इलाका असी नाल खड़े हाँ, तो परिवार को न्याय दवाउण लई बच्ची न्याय दवाउण लई असी जो भी असी सहयोग दे सकते हैं वो परिवार को ते शहर को देवांगे। इस समय परविंदर ढींसा ने कैप्टन अमरिंदर सिंह ते नवजोत सिद्धू विचार चल रही फुट वाले सवाल से चुटकी लैंदिया कहा कि देखते हाँ कांग्रेस ज़्यादा कैप्टन साहब की चलती है या सिद्धू साहब की। ਜਿਹੜੀ ਕੈਪਟਨ ਸਿੱਧੂ ਦੇ ਵਿਵਾਦ ਤੇ ਕੀ ਕਹੋਗੇ ਜੀ? ਕੈਪਟਨ ਸਿੱਧੂ ਦਾ ਵਿਵਾਦ ਵੋਟਾਂ ਤੱਕ ਹੀ ਸੀ ਰੁਕਿਆ ਸੀ, ਫਿਰ ਵੱਧ ਗਿਆ। ਕੀ ਕਰਨਾ ਹੈਗਾ ਇਹ ਤਾਂ ਹੁਣ ਕਾਂਗਰਸ ਨੇ ਫੈਸਲਾ ਕਰਨਾ ਹੈ ਵੀ ਕੀ ਕਰਨਾ ਹੈ, ਕਿਉਂਕਿ ਇਹ ਹੁਣ ਇਸ 'ਚੋਂ ਇਹ ਪਤਾ ਚੱਲੇਗਾ ਵੀ ਸਪਸ਼ਟ ਜਿਹੜੀ ਹੈ ਸਾਹਮਣੇ ਆਏਗੀ ਗੱਲ ਵੀ ਕਾਂਗਰਸ ਦੇ ਵਿੱਚ ਸਿੱਧੂ ਦੀ ਜ਼ਿਆਦਾ ਚੱਲਦੀ ਹੈ ਕੈਪਟਨ ਦੀ ਜ਼ਿਆਦਾ ਚੱਲਦੀ ਹੈ। ਇਹਦਾ ਪਤਾ ਅਸੀਂ ਤਾਂ ਉਡੀਕ ਰਹੇ ਹਾਂ ਵੀ ਸਾਨੂੰ ਲੋਕ ਵੀ ਉਡੀਕ ਰਹੇ ਨੇ, ਲੋਕ ਵੀ ਇਸ ਗੱਲ ਨੂੰ ਉਡੀਕ ਰਹੇ ਨੇ ਵੀ ਇਸ ਗੱਲ ਦਾ ਸਪਸ਼ਟ ਹੋਵੇ ਵੀ ਕੈਪਟਨ ਸਾਹਿਬ ਦੀ ਜ਼ਿਆਦਾ ਚੱਲਦੀ ਹੈ ਸਿੱਧੂ ਸਾਹਿਬ ਦੀ ਜ਼ਿਆਦਾ ਚੱਲਦੀ। ਇਸ ਮੌਕੇ ਉਹਨਾਂ ਨੇ ਕੁਵਰ ਵਿਜੇ ਪ੍ਰਤਾਪ ਦੀ ਵਾਪਸੀ ਤੇ ਵੀ ਆਪਣੀ ਪ੍ਰਤੀਕਿਰਿਆ ਜ਼ਾਹਿਰ ਕੀਤੀ। ਵਾਪਸ ਆਉਣ ਸਾਰ ਇੱਕ ਪਹਿਲੇ ਦਿਨ ਹੀ ਉਹਨਾਂ ਨੇ ਚਲਾਨ ਪੇਸ਼ ਕਰਤਾ, ਤੇ ਦੂਜੀ ਗੱਲ ਇਹ ਵੀ ਮੇਰੇ ਸੁਣਨ 'ਚ ਆਈ ਹੈ ਵੀ ਉਹਨਾਂ ਦੀ ਸਾਰਾ ਇਹ ਕਾਂਗਰਸ ਨੇ ਪਖੰਡ ਕੀਤਾ ਸੀ, ਉਹਨਾਂ ਨੇ ਉਹਨਾਂ ਦੀ ਬਦਲੀ ਦੇ ਆਰਡਰ ਹੀ ਨਹੀਂ ਕੀਤੇ, ਇਲੈਕਸ਼ਨ ਕਮਿਸ਼ਨ ਨੂੰ ਧੋਖੇ 'ਚ ਰੱਖਿਆ, ਲੋਕਾਂ ਨੂੰ ਧੋਖੇ 'ਚ ਰੱਖਿਆ। ਕੈਪਟਨ ਅਮਰਿੰਦਰ ਸਿੰਘ ਜੀ ਨੇ ਬਿਆਨ ਵੀ ਦਿੱਤੇ ਵੀ ਜੀ ਅਸੀਂ ਅਕਾਲੀ ਦਲ ਨੇ ਉਹਨਾਂ ਦੀ ਬਦਲੀ ਕਰਾਤੀ, ਪਰ ਕੁਛ ਸੂਤਰਾਂ ਤੋਂ ਮੈਨੂੰ ਜਾਣਕਾਰੀ ਮਿਲੀ ਹੈ ਵੀ ਉਹਨਾਂ ਨੇ ਸ਼ਾਇਦ ਇਹ ਬਦਲੀ ਕੀਤੀ ਹੀ ਨਹੀਂ, ਜੇ ਨਹੀਂ ਕੀਤੀ ਤਾਂ ਉਸਦਾ ਮਤਲਬ ਤਾਂ ਇਹ ਹੈ ਵੀ ਜਾਣ ਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਲੋਕਾਂ ਨੂੰ ਵੀ ਗੁੰਮਰਾਹ ਕੀਤਾ ਹੈ ਅਤੇ ਨਾਲ ਹੀ ਇਲੈਕਸ਼ਨ ਕਮਿਸ਼ਨ ਨੂੰ ਵੀ ਗੁੰਮਰਾਹ ਕੀਤਾ ਹੈ, ਅਤੇ ਸਿਰਫ ਇਸ ਗੱਲ ਤੋਂ ਕਲੀਅਰ ਹੁੰਦਾ ਵੀ ਇਹ ਸਿਰਫ ਅਤੇ ਸਿਰਫ ਲੋਕ ਜਿਹੜੀ ਹੈ ਰਾਜਨੀਤੀ ਤਹਿਤ ਇਹ ਸਾਰੀਆਂ ਕਾਰਵਾਈਆਂ ਕਰ ਰਹੇ ਨੇ, ਤੇ ਇਸ ਮੁੱਦੇ ਨੂੰ ਉਹਨਾਂ ਨੇ ਚੋਣਾਂ ਵਿੱਚ ਵੀ ਭੜਕਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਹੈ। ਚੱਕਦੇ ਟੀਵੀ ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲਿਓ।